I just want to share experience out yesterday. मतलब बहुत proud feel कर रही हूँ मैं उस incident तो बाद. कल जिदा मैं अपने काम नू finish किया तो मैं निकल गई सी काफी मतलब रात हो चुकी सी 9:30 का time सी. तो पंजाब तो एक कुड़ी नवी आई हुई सी तो वह बेचारी गलत स्टॉप से उतर गई बस. तो उन्होंने पता नहीं सी लग रहा वो की करे. मेरी गड्डी दे कोल खड़ी हो आके ते उन्हें ना मेरी गड्डी दे विच भिंड वाले संतरे फोटो लगी हुई है. तो जब उन्हें वो फोटो वेखी तो कहते मैनू लग्या कि मैं सिक्योर प्लेस से खड़ी हाँ जो कोई भी आऊगा वह बंदा मेरी हेल्प करूगा. कहते मैनू नहीं सी पता भी कि गड्डी आ बट मैं इतने जस्ट भिंड वाले संतों की फोटो देख लफ्ज नहीं सी जो उन्हें मैंने दसिया. मैं खुद सोचने विच पै गई एंड मैं इन्ना प्राउड फील कर रही सी ना कि मैनू मतलब लग रहा सी असी असी की हाँ. मैं बहुत पावरफुल महसूस कर रही सी कल है ना. मतलब कि एक अजिही शक्ति मतलब महसूस कर रही सी भी मतलब एक फोटो देख के संता दी है ना वह बंदी नू इन्ना ट्रस्ट सी कि यह बंदा मेरी हेल्प करूगा ना. तो असी उस कौम दे है ना जाए हाँ तो असी उस कौम दे वारिस हाँ. आई एम फीलिंग सो. आई जस्ट वांट टू शेयर एक्सपीरियंस आउट यस्टरडे. मतलब बहुत प्राउड फील कर रही हूँ मैं उस इंसीडेंट तो बाद. कल जिदा मैं अपने काम नू फिनिश किया तो मैं निकल गई सी काफ़ी मतलब रात हो चुकी सी 9:30 का टाइम सीगा. तो पंजाब तो एक कुड़ी नवी आई हुई सी तो वह बेचारी गलत स्टॉप से उतर गई बस. तो उन्होंने पता नहीं सी लग रहा वो की करे. मेरी गड्डी दे कोल खड़ी हो आके तो उन्हें ना मेरी गड्डी दे विच भिंड वाले संतरे फोटो लगी हुई है. तो जब उन्हें वो फोटो वेखी तो कहते मैनू लग्या कि मैं सिक्योर प्लेस से खड़ी हाँ जो कोई भी आऊगा वह बंदा मेरी हेल्प करूगा. कहते मैनू नहीं सी पता भी कि गड्डी आ बट मैं इतने जस्ट भिंड वाले संतों की फोटो देख लफ्ज नहीं सी जो उन्हें मैंने दसिया. मैं खुद सोचने विच पै गई एंड मैं इन्ना प्राउड फील कर रही सी ना कि मैनू मतलब लग रहा सी असी की हाँ. मैं बहुत पावरफुल महसूस कर रही सी कल है ना. मतलब कि एक अजिही शक्ति मतलब महसूस कर रही सी भी मतलब एक फोटो देख के संता दी है ना वह बंदी नू इन्ना ट्रस्ट सी कि यह बंदा मेरी हेल्प करूगा ना. तो असी उस कौम दे है ना जाए हाँ तो असी उस कौम दे वारिस हाँ. आई एम फीलिंग सो. आई जस्ट वांट टू शेयर एक्सपीरियंस आउट यस्टरडे. मतलब बहुत प्राउड फील कर रही हूँ मैं उस इंसीडेंट तो बाद. कल जिदा मैं अपने काम नू फिनिश किया तो मैं निकल गई सी काफ़ी मतलब रात हो चुकी सी 9:30 का टाइम सीगा. तो पंजाब तो एक कुड़ी नवी आई हुई सी तो वह बेचारी गलत स्टॉप से उतर गई बस. तो उन्होंने पता नहीं सी लग रहा वो की करे. मेरी गड्डी दे कोल खड़ी हो आके तो उन्हें ना मेरी गड्डी दे विच भिंड वाले संतरे फोटो लगी हुई है. तो जब उन्हें वो फोटो वेखी तो कहते मैनू लग्या कि मैं सिक्योर प्लेस से खड़ी हाँ जो कोई भी आऊगा वह बंदा मेरी हेल्प करूगा. कहते मैनू नहीं सी पता भी कि गड्डी आ बट मैं इतने जस्ट भिंड वाले संतों की फोटो देख लफ्ज नहीं सी जो उन्हें मैंने दसिया. मैं खुद सोचने विच पै गई एंड मैं इन्ना प्राउड फील कर रही सी ना कि मैनू मतलब लग रहा सी असी की हाँ. मैं बहुत पावरफुल महसूस कर रही सी कल है ना. मतलब कि एक अजिही शक्ति मतलब महसूस कर रही सी भी मतलब एक फोटो देख के संता दी है ना वह बंदी नू इन्ना ट्रस्ट सी कि यह बंदा मेरी हेल्प करूगा ना. तो असी उस कौम दे है ना जाए हाँ तो असी उस कौम दे वारिस हाँ. आई एम फीलिंग सो. आई जस्ट वांट टू शेयर एक्सपीरियंस आउट यस्टरडे. मतलब बहुत प्राउड फील कर रही हूँ मैं उस इंसीडेंट तो बाद. कल जिदा मैं अपने काम नू फिनिश किया तो मैं निकल गई सी काफ़ी मतलब रात हो चुकी सी 9:30 का टाइम सीगा. तो पंजाब तो एक कुड़ी नवी आई हुई सी तो वह बेचारी गलत स्टॉप से उतर गई बस. तो उन्होंने पता नहीं सी लग रहा वो की करे. मेरी गड्डी दे कोल खड़ी हो आके तो उन्हें ना मेरी गड्डी दे विच भिंड वाले संतरे फोटो लगी हुई है. तो जब उन्हें वो फोटो वेखी तो कहते मैनू लग्या कि मैं सिक्योर प्लेस से खड़ी हाँ जो कोई भी आऊगा वह बंदा मेरी हेल्प करूगा. कहते मैनू नहीं सी पता भी कि गड्डी आ बट मैं इतने जस्ट भिंड वाले संतों की फोटो देख लफ्ज नहीं सी जो उन्हें मैंने दसिया. मैं खुद सोचने विच पै गई एंड मैं इन्ना प्राउड फील कर रही सी ना कि मैनू मतलब लग रहा सी असी की हाँ. मैं बहुत पावरफुल महसूस कर रही सी कल है ना. मतलब कि एक अजिही शक्ति मतलब महसूस कर रही सी भी मतलब एक फोटो देख के संता दी है ना वह बंदी नू इन्ना ट्रस्ट सी कि यह बंदा मेरी हेल्प करूगा ना. तो असी उस कौम दे है ना जाए हाँ तो असी उस कौम दे वारिस हाँ. आई एम फीलिंग सो. आई जस्ट वांट टू शेयर एक्सपीरियंस आउट यस्टरडे.
ਮਤਲਬ ਬਹੁਤ ਪ੍ਰਾਊਡ ਫੀਲ ਕਰ ਰਹੀ ਹਾਂ ਮੈਂ ਉਸ ਇੰਸੀਡੈਂਟ ਤੋਂ ਬਾਅਦ। ਕੱਲ੍ਹ ਜਦੋਂ ਮੈਂ ਆਪਣੇ ਕੰਮ ਨੂੰ ਫਿਨਿਸ਼ ਕੀਤਾ ਅਤੇ ਮੈਂ ਨਿਕਲ ਰਹੀ ਸੀਗੀ, ਕਾਫੀ ਮਤਲਬ ਰਾਤ ਹੋ ਚੁੱਕੀ ਸੀ, 9:30 ਦਾ ਟਾਈਮ ਸੀਗਾ, ਅਤੇ ਪੰਜਾਬ ਤੋਂ ਇੱਕ ਕੁੜੀ ਨਵੀਂ ਆਈ ਹੋਈ ਸੀਗੀ ਅਤੇ ਉਹ ਵਿਚਾਰੀ ਗਲਤ ਸਟੋਪ 'ਤੇ ਉੱਤਰ ਗਈ ਬੱਸ, ਅਤੇ ਉਹਨੂੰ ਪਤਾ ਨਹੀਂ ਸੀ ਲੱਗ ਰਿਹਾ ਉਹ ਕੀ ਕਰੇ। ਮੇਰੀ ਗੱਡੀ ਦੇ ਕੋਲ ਖੜੀ ਉਹ ਆ ਕੇ, ਅਤੇ ਉਹਨੇ ਨਾ ਮੇਰੀ ਗੱਡੀ ਦੇ ਵਿੱਚ ਭਿੰਡ ਵਾਲੇ ਸੰਤਾਂ ਦੀ ਫੋਟੋ ਲੱਗੀ ਹੋਈ ਆ, ਅਤੇ ਜਦੋਂ ਉਹਨੇ ਉਹ ਫੋਟੋ ਵੇਖੀ ਅਤੇ ਕਹਿੰਦੀ ਮੈਨੂੰ ਲੱਗਿਆ ਕਿ ਮੈਂ ਸਿਕਿਓਰ ਪਲੇਸ 'ਤੇ ਖੜੀ ਹਾਂ, ਜਦੋਂ ਕੋਈ ਵੀ ਆਊਗਾ ਉਹ ਬੰਦਾ ਮੇਰੀ ਹੈਲਪ ਕਰੂਗਾ। ਕਹਿੰਦੀ ਮੈਨੂੰ ਨਹੀਂ ਸੀ ਪਤਾ ਵੀ ਕਿਹਦੀ ਗੱਡੀ ਆ, ਬਟ ਮੈਂ ਇੱਥੇ ਜਸਟ ਭਿੰਡ ਵਾਲੇ ਸੰਤਾਂ ਦੀ ਫੋਟੋ ਦੇਖ ਕਬਜ਼ ਨਹੀਂ ਸੀ ਜਦੋਂ ਉਹਨੇ ਮੈਨੂੰ ਦੱਸਿਆ। ਮੈਂ ਖੁਦ ਸੋਚਣ ਦੇ ਵਿੱਚ ਪੈ ਗਈ ਐਂਡ ਮੈਂ ਇੰਨਾ ਪ੍ਰਾਊਡ ਫੀਲ ਕਰ ਰਹੀ ਸੀ ਨਾ ਕਿ ਮੈਨੂੰ ਮਤਲਬ ਲੱਗ ਰਿਹਾ ਸੀ ਕਿ ਅਸੀਂ ਕੀ ਹਾਂ। ਮੈਂ ਬਹੁਤ ਪਾਵਰਫੁਲ ਮਹਿਸੂਸ ਕਰ ਰਹੀ ਸੀ ਕੱਲ੍ਹ, ਹੈ ਨਾ, ਮਤਲਬ ਕਿ ਇੱਕ ਅਜਿਹੀ ਸ਼ਕਤੀ ਮਤਲਬ ਮਹਿਸੂਸ ਕਰ ਰਹੀ ਸੀ ਵੀ ਮਤਲਬ ਇੱਕ ਫੋਟੋ ਦੇਖ ਕੇ ਸੰਤਾਂ ਦੀ, ਹੈ ਨਾ, ਉਹ ਬੰਦੀ ਨੂੰ ਇੰਨਾ ਟਰੱਸਟ ਸੀ ਕਿ ਇਹ ਬੰਦਾ ਮੇਰੀ ਹੈਲਪ ਕਰੂਗਾ ਨਾ, ਅਤੇ ਅਸੀਂ ਉਸ ਕੌਮ ਦੇ, ਹੈ ਨਾ, ਜਾਏ ਹਾਂ ਅਤੇ ਅਸੀਂ ਉਸ ਕੌਮ ਦੇ ਵਾਰਿਸ ਹਾਂ। ਆਈ ਐਮ ਫੀਲਿੰਗ ਸੋ, ਆਈ ਜਸਟ ਵਾਂਟ ਟੂ ਸ਼ੇਅਰ ਐਕਸਪੀਰੀਅੰਸ ਆਊਟ ਯੈਸਟਰਡੇ। ਮਤਲਬ ਬਹੁਤ ਪ੍ਰਾਊਡ ਫੀਲ ਕਰ ਰਹੀ ਹਾਂ ਮੈਂ ਉਸ ਇੰਸੀਡੈਂਟ ਤੋਂ ਬਾਅਦ। ਕੱਲ੍ਹ ਜਦੋਂ ਮੈਂ ਆਪਣੇ ਕੰਮ ਨੂੰ ਫਿਨਿਸ਼ ਕੀਤਾ ਅਤੇ ਮੈਂ ਨਿਕਲ ਰਹੀ ਸੀਗੀ, ਕਾਫੀ ਮਤਲਬ ਰਾਤ ਹੋ ਚੁੱਕੀ ਸੀ, 9:30 ਦਾ ਟਾਈਮ ਸੀਗਾ, ਅਤੇ ਪੰਜਾਬ ਤੋਂ ਇੱਕ ਕੁੜੀ ਨਵੀਂ ਆਈ ਹੋਈ ਸੀਗੀ ਅਤੇ ਉਹ ਵਿਚਾਰੀ ਗਲਤ ਸਟੋਪ 'ਤੇ ਉੱਤਰ ਗਈ ਬੱਸ, ਅਤੇ ਉਹਨੂੰ ਪਤਾ ਨਹੀਂ ਸੀ ਲੱਗ ਰਿਹਾ ਉਹ ਕੀ ਕਰੇ। ਮੇਰੀ ਗੱਡੀ ਦੇ ਕੋਲ ਖੜੀ ਉਹ ਆ ਕੇ, ਅਤੇ ਉਹਨੇ ਨਾ ਮੇਰੀ ਗੱਡੀ ਦੇ ਵਿੱਚ ਭਿੰਡ ਵਾਲੇ ਸੰਤਾਂ ਦੀ ਫੋਟੋ ਲੱਗੀ ਹੋਈ ਆ, ਅਤੇ ਜਦੋਂ ਉਹਨੇ ਉਹ ਫੋਟੋ ਵੇਖੀ ਅਤੇ ਕਹਿੰਦੀ ਮੈਨੂੰ ਲੱਗਿਆ ਕਿ ਮੈਂ ਸਿਕਿਓਰ ਪਲੇਸ 'ਤੇ ਖੜੀ ਹਾਂ, ਜਦੋਂ ਕੋਈ ਵੀ ਆਊਗਾ ਉਹ ਬੰਦਾ ਮੇਰੀ ਹੈਲਪ ਕਰੂਗਾ। ਕਹਿੰਦੀ ਮੈਨੂੰ ਨਹੀਂ ਸੀ ਪਤਾ ਵੀ ਕਿਹਦੀ ਗੱਡੀ ਆ, ਬਟ ਮੈਂ ਇੱਥੇ ਜਸਟ ਭਿੰਡ ਵਾਲੇ ਸੰਤਾਂ ਦੀ ਫੋਟੋ ਦੇਖ ਕਬਜ਼ ਨਹੀਂ ਸੀ ਜਦੋਂ ਉਹਨੇ ਮੈਨੂੰ ਦੱਸਿਆ। ਮੈਂ ਖੁਦ ਸੋਚਣ ਦੇ ਵਿੱਚ ਪੈ ਗਈ ਐਂਡ ਮੈਂ ਇੰਨਾ ਪ੍ਰਾਊਡ ਫੀਲ ਕਰ ਰਹੀ ਸੀ ਨਾ ਕਿ ਮੈਨੂੰ ਮਤਲਬ ਲੱਗ ਰਿਹਾ ਸੀ ਕਿ ਅਸੀਂ ਕੀ ਹਾਂ। ਮੈਂ ਬਹੁਤ ਪਾਵਰਫੁਲ ਮਹਿਸੂਸ ਕਰ ਰਹੀ ਸੀ ਕੱਲ੍ਹ, ਹੈ ਨਾ, ਮਤਲਬ ਕਿ ਇੱਕ ਅਜਿਹੀ ਸ਼ਕਤੀ ਮਤਲਬ ਮਹਿਸੂਸ ਕਰ ਰਹੀ ਸੀ ਵੀ ਮਤਲਬ ਇੱਕ ਫੋਟੋ ਦੇਖ ਕੇ ਸੰਤਾਂ ਦੀ, ਹੈ ਨਾ, ਉਹ ਬੰਦੀ ਨੂੰ ਇੰਨਾ ਟਰੱਸਟ ਸੀ ਕਿ ਇਹ ਬੰਦਾ ਮੇਰੀ ਹੈਲਪ ਕਰੂਗਾ ਨਾ, ਅਤੇ ਅਸੀਂ ਉਸ ਕੌਮ ਦੇ, ਹੈ ਨਾ, ਜਾਏ ਹਾਂ ਅਤੇ ਅਸੀਂ ਉਸ ਕੌਮ ਦੇ ਵਾਰਿਸ ਹਾਂ। ਆਈ ਐਮ ਫੀਲਿੰਗ ਸੋ, ਆਈ ਜਸਟ ਵਾਂਟ ਟੂ ਸ਼ੇਅਰ ਐਕਸਪੀਰੀਅੰਸ ਆਊਟ ਯੈਸਟਰਡੇ। ਮਤਲਬ ਬਹੁਤ ਪ੍ਰਾਊਡ ਫੀਲ ਕਰ ਰਹੀ ਹਾਂ ਮੈਂ ਉਸ ਇੰਸੀਡੈਂਟ ਤੋਂ ਬਾਅਦ। ਕੱਲ੍ਹ ਜਦੋਂ ਮੈਂ ਆਪਣੇ ਕੰਮ ਨੂੰ ਫਿਨਿਸ਼ ਕੀਤਾ ਅਤੇ ਮੈਂ ਨਿਕਲ ਰਹੀ ਸੀਗੀ, ਕਾਫੀ ਮਤਲਬ ਰਾਤ ਹੋ ਚੁੱਕੀ ਸੀ, 9:30 ਦਾ ਟਾਈਮ ਸੀਗਾ, ਅਤੇ ਪੰਜਾਬ ਤੋਂ ਇੱਕ ਕੁੜੀ ਨਵੀਂ ਆਈ ਹੋਈ ਸੀਗੀ ਅਤੇ ਉਹ ਵਿਚਾਰੀ ਗਲਤ ਸਟੋਪ 'ਤੇ ਉੱਤਰ ਗਈ ਬੱਸ, ਅਤੇ ਉਹਨੂੰ ਪਤਾ ਨਹੀਂ ਸੀ ਲੱਗ ਰਿਹਾ ਉਹ ਕੀ ਕਰੇ। ਮੇਰੀ ਗੱਡੀ ਦੇ ਕੋਲ ਖੜੀ ਉਹ ਆ ਕੇ, ਅਤੇ ਉਹਨੇ ਨਾ ਮੇਰੀ ਗੱਡੀ ਦੇ ਵਿੱਚ ਭਿੰਡ ਵਾਲੇ ਸੰਤਾਂ ਦੀ ਫੋਟੋ ਲੱਗੀ ਹੋਈ ਆ, ਅਤੇ ਜਦੋਂ ਉਹਨੇ ਉਹ ਫੋਟੋ ਵੇਖੀ ਅਤੇ ਕਹਿੰਦੀ ਮੈਨੂੰ ਲੱਗਿਆ ਕਿ ਮੈਂ ਸਿਕਿਓਰ ਪਲੇਸ 'ਤੇ ਖੜੀ ਹਾਂ, ਜਦੋਂ ਕੋਈ ਵੀ ਆਊਗਾ ਉਹ ਬੰਦਾ ਮੇਰੀ ਹੈਲਪ ਕਰੂਗਾ। ਕਹਿੰਦੀ ਮੈਨੂੰ ਨਹੀਂ ਸੀ ਪਤਾ ਵੀ ਕਿਹਦੀ ਗੱਡੀ ਆ, ਬਟ ਮੈਂ ਇੱਥੇ ਜਸਟ ਭਿੰਡ ਵਾਲੇ ਸੰਤਾਂ ਦੀ ਫੋਟੋ ਦੇਖ ਕਬਜ਼ ਨਹੀਂ ਸੀ ਜਦੋਂ ਉਹਨੇ ਮੈਨੂੰ ਦੱਸਿਆ। ਮੈਂ ਖੁਦ ਸੋਚਣ ਦੇ ਵਿੱਚ ਪੈ ਗਈ ਐਂਡ ਮੈਂ ਇੰਨਾ ਪ੍ਰਾਊਡ ਫੀਲ ਕਰ ਰਹੀ ਸੀ ਨਾ ਕਿ ਮੈਨੂੰ ਮਤਲਬ ਲੱਗ ਰਿਹਾ ਸੀ ਕਿ ਅਸੀਂ ਕੀ ਹਾਂ। ਮੈਂ ਬਹੁਤ ਪਾਵਰਫੁਲ ਮਹਿਸੂਸ ਕਰ ਰਹੀ ਸੀ ਕੱਲ੍ਹ, ਹੈ ਨਾ, ਮਤਲਬ ਕਿ ਇੱਕ ਅਜਿਹੀ ਸ਼ਕਤੀ ਮਤਲਬ ਮਹਿਸੂਸ ਕਰ ਰਹੀ ਸੀ ਵੀ ਮਤਲਬ ਇੱਕ ਫੋਟੋ ਦੇਖ ਕੇ ਸੰਤਾਂ ਦੀ, ਹੈ ਨਾ, ਉਹ ਬੰਦੀ ਨੂੰ ਇੰਨਾ ਟਰੱਸਟ ਸੀ ਕਿ ਇਹ ਬੰਦਾ ਮੇਰੀ ਹੈਲਪ ਕਰੂਗਾ ਨਾ, ਅਤੇ ਅਸੀਂ ਉਸ ਕੌਮ ਦੇ, ਹੈ ਨਾ, ਜਾਏ ਹਾਂ ਅਤੇ ਅਸੀਂ ਉਸ ਕੌਮ ਦੇ ਵਾਰਿਸ ਹਾਂ। ਆਈ ਐਮ ਫੀਲਿੰਗ ਸੋ, ਆਈ ਜਸਟ ਵਾਂਟ ਟੂ ਸ਼ੇਅਰ ਐਕਸਪੀਰੀਅੰਸ ਆਊਟ ਯੈਸਟਰਡੇ। ਮਤਲਬ ਬਹੁਤ ਪ੍ਰਾਊਡ ਫੀਲ ਕਰ ਰਹੀ ਹਾਂ ਮੈਂ ਉਸ ਇੰਸੀਡੈਂਟ ਤੋਂ ਬਾਅਦ। ਕੱਲ੍ਹ ਜਦੋਂ ਮੈਂ ਆਪਣੇ ਕੰਮ ਨੂੰ ਫਿਨਿਸ਼ ਕੀਤਾ ਅਤੇ ਮੈਂ ਨਿਕਲ ਰਹੀ ਸੀਗੀ, ਕਾਫੀ ਮਤਲਬ ਰਾਤ ਹੋ ਚੁੱਕੀ ਸੀ, 9:30 ਦਾ ਟਾਈਮ ਸੀਗਾ, ਅਤੇ ਪੰਜਾਬ ਤੋਂ ਇੱਕ ਕੁੜੀ ਨਵੀਂ ਆਈ ਹੋਈ ਸੀਗੀ ਅਤੇ ਉਹ ਵਿਚਾਰੀ ਗਲਤ ਸਟੋਪ 'ਤੇ ਉੱਤਰ ਗਈ ਬੱਸ, ਅਤੇ ਉਹਨੂੰ ਪਤਾ ਨਹੀਂ ਸੀ ਲੱਗ ਰਿਹਾ ਉਹ ਕੀ ਕਰੇ। ਮੇਰੀ ਗੱਡੀ ਦੇ ਕੋਲ ਖੜੀ ਉਹ ਆ ਕੇ, ਅਤੇ ਉਹਨੇ ਨਾ ਮੇਰੀ ਗੱਡੀ ਦੇ ਵਿੱਚ ਭਿੰਡ ਵਾਲੇ ਸੰਤਾਂ ਦੀ ਫੋਟੋ ਲੱਗੀ ਹੋਈ ਆ, ਅਤੇ ਜਦੋਂ ਉਹਨੇ ਉਹ ਫੋਟੋ ਵੇਖੀ ਅਤੇ ਕਹਿੰਦੀ ਮੈਨੂੰ ਲੱਗਿਆ ਕਿ ਮੈਂ ਸਿਕਿਓਰ ਪਲੇਸ 'ਤੇ ਖੜੀ ਹਾਂ, ਜਦੋਂ ਕੋਈ ਵੀ ਆਊਗਾ ਉਹ ਬੰਦਾ ਮੇਰੀ ਹੈਲਪ ਕਰੂਗਾ। ਕਹਿੰਦੀ ਮੈਨੂੰ ਨਹੀਂ ਸੀ ਪਤਾ ਵੀ ਕਿਹਦੀ ਗੱਡੀ ਆ, ਬਟ ਮੈਂ ਇੱਥੇ ਜਸਟ ਭਿੰਡ ਵਾਲੇ ਸੰਤਾਂ ਦੀ ਫੋਟੋ ਦੇਖ ਕਬਜ਼ ਨਹੀਂ ਸੀ ਜਦੋਂ ਉਹਨੇ ਮੈਨੂੰ ਦੱਸਿਆ। ਮੈਂ ਖੁਦ ਸੋਚਣ ਦੇ ਵਿੱਚ ਪੈ ਗਈ ਐਂਡ ਮੈਂ ਇੰਨਾ ਪ੍ਰਾਊਡ ਫੀਲ ਕਰ ਰਹੀ ਸੀ ਨਾ ਕਿ ਮੈਨੂੰ ਮਤਲਬ ਲੱਗ ਰਿਹਾ ਸੀ ਕਿ ਅਸੀਂ ਕੀ ਹਾਂ। ਮੈਂ ਬਹੁਤ ਪਾਵਰਫੁਲ ਮਹਿਸੂਸ ਕਰ ਰਹੀ ਸੀ ਕੱਲ੍ਹ, ਹੈ ਨਾ, ਮਤਲਬ ਕਿ ਇੱਕ ਅਜਿਹੀ ਸ਼ਕਤੀ ਮਤਲਬ ਮਹਿਸੂਸ ਕਰ ਰਹੀ ਸੀ ਵੀ ਮਤਲਬ ਇੱਕ ਫੋਟੋ ਦੇਖ ਕੇ ਸੰਤਾਂ ਦੀ, ਹੈ ਨਾ, ਉਹ ਬੰਦੀ ਨੂੰ ਇੰਨਾ ਟਰੱਸਟ ਸੀ ਕਿ ਇਹ ਬੰਦਾ ਮੇਰੀ ਹੈਲਪ ਕਰੂਗਾ ਨਾ, ਅਤੇ ਅਸੀਂ ਉਸ ਕੌਮ ਦੇ, ਹੈ ਨਾ, ਜਾਏ ਹਾਂ ਅਤੇ ਅਸੀਂ ਉਸ ਕੌਮ ਦੇ ਵਾਰਿਸ ਹਾਂ। ਆਈ ਐਮ ਫੀਲਿੰਗ ਸੋ, ਆਈ ਜਸਟ ਵਾਂਟ ਟੂ ਸ਼ੇਅਰ ਐਕਸਪੀਰੀਅੰਸ ਆਊਟ ਯੈਸਟਰਡੇ। ਮਤਲਬ
ਬਹੁਤ ਪ੍ਰਾਊਡ ਫੀਲ ਕਰ ਰਹੀ ਹਾਂ ਮੈਂ ਉਸ ਇੰਸੀਡੈਂਟ ਤੋਂ ਬਾਅਦ। ਕੱਲ੍ਹ ਜਿੱਦਾਂ ਮੈਂ ਆਪਣੇ ਕੰਮ ਨੂੰ ਫਿਨਿਸ਼ ਕੀਤਾ ਅਤੇ ਮੈਂ ਨਿਕਲ ਰਹੀ ਸੀਗੀ, ਕਾਫੀ ਮਤਲਬ ਰਾਤ ਹੋ ਚੁੱਕੀ ਸੀ, 9:30 ਵਜੇ ਦਾ ਟਾਈਮ ਸੀਗਾ। ਅਤੇ ਪੰਜਾਬ ਤੋਂ ਇੱਕ ਕੁੜੀ ਨਵੀਂ ਆਈ ਹੋਈ ਸੀਗੀ ਅਤੇ ਉਹ ਵਿਚਾਰੀ ਗਲਤ ਸਟੋਪ 'ਤੇ ਉਤਰ ਗਈ ਬੱਸ, ਅਤੇ ਉਹਨੂੰ ਪਤਾ ਨਹੀਂ ਸੀ ਲੱਗ ਰਿਹਾ ਉਹ ਕੀ ਕਰੇ। ਮੇਰੀ ਗੱਡੀ ਦੇ ਕੋਲ ਖੜੀ ਉਹ ਆ ਕੇ, ਅਤੇ ਉਹਨੇ ਨਾ ਮੇਰੀ ਗੱਡੀ ਦੇ ਵਿੱਚ ਭਿੰਡ ਵਾਲੇ ਸੰਤ ਦੀ ਫੋਟੋ ਲੱਗੀ ਹੋਈ ਆ। ਅਤੇ ਜਦੋਂ ਉਹਨੇ ਉਹ ਫੋਟੋ ਵੇਖੀ ਅਤੇ ਕਹਿੰਦੇ ਮੈਨੂੰ ਲੱਗਿਆ ਕਿ ਮੈਂ ਸਿਕਿਓਰ ਪਲੇਸ 'ਤੇ ਖੜੀ ਹਾਂ, ਜਦੋਂ ਕੋਈ ਵੀ ਆਊਗਾ ਉਹ ਬੰਦਾ ਮੇਰੀ ਹੈਲਪ ਕਰੂਗਾ। ਕਹਿੰਦੇ ਮੈਨੂੰ ਨਹੀਂ ਸੀ ਪਤਾ ਵੀ ਕਿਹਦੀ ਗੱਡੀ ਆ, ਬਟ ਮੈਂ ਇੱਥੇ ਜਸਟ ਭਿੰਡ ਵਾਲੇ ਸੰਤਾਂ ਦੀ ਫੋਟੋ ਦੇਖ ਲਫਜ਼ ਨਹੀਂ ਸੀ ਜਦੋਂ ਉਹਨੇ ਮੈਨੂੰ ਦੱਸਿਆ। ਮੈਂ ਖੁਦ ਸੋਚਣ ਦੇ ਵਿੱਚ ਪੈ ਗਈ ਐਂਡ ਮੈਂ ਇੰਨਾ ਪ੍ਰਾਊਡ ਫੀਲ ਕਰ ਰਹੀ ਸੀ ਨਾ ਕਿ ਮੈਨੂੰ ਮਤਲਬ ਲੱਗ ਰਿਹਾ ਸੀ ਕਿ ਅਸੀਂ ਕੀ ਹਾਂ। ਮੈਂ ਬਹੁਤ ਪਾਵਰਫੁਲ ਮਹਿਸੂਸ ਕਰ ਰਹੀ ਸੀ ਕੱਲ੍ਹ, ਹੈ ਨਾ, ਮਤਲਬ ਕਿ ਇੱਕ ਅਜਿਹੀ ਸ਼ਕਤੀ ਮਤਲਬ ਮਹਿਸੂਸ ਕਰ ਰਹੀ ਸੀ ਵੀ ਮਤਲਬ ਇੱਕ ਫੋਟੋ ਦੇਖ ਕੇ ਸੰਤਾਂ ਦੀ, ਹੈ ਨਾ, ਉਹ ਬੰਦੀ ਨੂੰ ਇੰਨਾ ਟਰੱਸਟ ਸੀ ਕਿ ਇਹ ਬੰਦਾ ਮੇਰੀ ਹੈਲਪ ਕਰੂਗਾ ਨਾ। ਅਤੇ ਅਸੀਂ ਉਸ ਕੌਮ ਦੇ, ਹੈ ਨਾ, ਜਾਏ ਹਾਂ ਅਤੇ ਅਸੀਂ ਉਸ ਕੌਮ ਦੇ ਵਾਰਿਸ ਹਾਂ। ਆਈ ਐਮ ਫੀਲਿੰਗ ਸੋ